ਪਿੰਡ ਮਟੌਰ ਦੇ ਮੁਸਲਿਮ ਭਾਈਚਾਰੇ ਦੀ ਧਰਮਸ਼ਾਲਾ ਅਤੇ ਕਬਰਿਸਤਾਨ ਦੀ ਜ਼ਮੀਨ ਵਿਵਾਦਾਂ ਵਿੱਚ ਘਿਰ ਗਈ ਹੈ ਅਤੇ ਇਸ ਦੇ ਨਾਲ ਹੀ ਪਿਛਲੇ ਲੰਬੇ ਸਮੇਂ ਤੋਂ ਮੁਸਲਿਮ ਭਾਈ
ਸਰ ਇੱਕ ਹੋਰ ਜਿਹੜੀ ਦੂਸਰੀ ਪਾਰਟੀ ਕਹਿ ਰਹੀ ਹੈਗੀ ਉਹ ਕਹਿ ਰਹੀ ਕਿ ਜਿਹੜਾ ਹਿਸਾਬ ਸੀਗਾ ਪੁਰਾਣੀ ਕਮੇਟੀ ਦਾ ਕੁਛ 1,48,000 ਰੁਪਇਆ ਪੈਂਡਿੰਗ ਹੈਗਾ ਉਹ ਤੁਹਾਡੇ ਕੋਲ ਹੈ, ਕਿਆ ਉਹ ਕਮੇਟੀ ਦੇ ਅਕਾਊਂਟ ਜਮ੍ਹਾਂ ਹੈਗਾ, ਕੀ ਹੈਗਾ ਉਹਦਾ, ਉਹ ਕੀ ਸੀਨ ਹੈ ਉਹਦਾ? ਸਰ ਇਹ ਮੇਰੇ ਕੋਲ ਆ ਕੇ ਹਿਸਾਬ ਕਰਕੇ ਸੀ ਘਰੇ ਜੀ, ਸਲੀਮ ਖਾਨ ਜੋ ਅੱਜ ਦੇ ਸੈਕਟਰੀ ਹੈ ਦੂਜੀ ਕਮੇਟੀ ਦੇ ਅਤੇ ਨਾਲ ਇਹਦਾ ਉਸ ਟਾਈਮ ਦੇ ਪ੍ਰਧਾਨ ਗੁਰਜੀ, ਮੇਰੇ ਵੱਲ ਇਹਨਾਂ ਨੇ 1,48,000 ਰੁਪਇਆ ਕੱਢਿਆ ਸੀ ਜੀ, ਕਿਉਂਕਿ ਮੈਂ ਤਾਂ ਇਮਾਮ ਸਾਹਿਬ ਕੋਲ ਰਜਿਸਟਰ ਸੀ, ਉਹੀ ਖਰਚਾ ਲਿਖਦੇ ਸੀ, ਉਹੀ ਆਉਂਦੇ ਸੀ। ਇਹਨਾਂ ਨੇ ਪੂਰੀ 2 ਘੰਟੇ ਲਾ ਕੇ ਸੈਟਲ ਕੀਤਾ ਜੀ, ਕਹਿੰਦੇ 1,48,000 ਤੁਸੀਂ ਜੀ ਬੈਨਲ ਸਹਿਮਾਂ ਜੀ ਬਿਲਕੁਲ ਦੇਵਾਂਗੇ। ਪਰ ਜਦੋਂ ਇਹਨੇ ਗਲਤ ਕੰਮ ਸ਼ੁਰੂ ਕੀਤੇ ਕਰਨੇ ਸ਼ੁਰੂ ਕਰਤੇ ਜੀ, ਮੈਂ ਇਹਨਾਂ ਨੂੰ ਦਿੱਤਾ, ਮੈਂ ਆਪਣੀ ਕਮੇਟੀ ਜਿਹੜੀ ਸਾਡੀ ਭਾਈਚਾਰੇ ਨੇ ਨਵੀਂ ਬਣਵਾਈ ਹੈ ਉਹਦੇ ਅਕਾਊਂਟ 'ਚ ਕਰਾ ਦਿੱਤੇ ਜੀ। ਉਹਦੇ ਅਕਾਊਂਟ ਇਸ ਵੇਲੇ ਜਮ੍ਹਾਂ ਨੇ? ਬਿਲਕੁਲ ਜੀ। ਠੀਕ, ਉਹਦੇ ਅਕਾਊਂਟ 'ਚ ਅਤੇ 1,10,000 ਰੁਪਏ ਅਸੀਂ ਕਰਾ ਚੁੱਕੇ ਹਾਂ, 38,000 ਰੁਪਏ ਇੱਟਾਂ ਵਾਸਤੇ ਅਸੀਂ ਰੱਖਿਆ ਹੋਇਆ ਜੀ ਸ਼ੁਰੂ ਕਰਨਾ ਕੰਮ ਉੱਪਰ ਜੀ। ਇਹਨੇ ਸਾਨੂੰ ਧਮਕੀ ਵੀ ਦਿੱਤੀ ਹੈ ਜੀ, ਇੱਥੇ ਜਿੱਦਾਂ 4 ਦਿਨ ਪਹਿਲਾਂ ਆਏ ਕਿ ਅਸੀਂ ਮਸਜਿਦ ਦਾ ਕੰਮ ਨਹੀਂ ਹੋਣ ਦੇਵਾਂਗੇ, ਇਹ ਕਹਿੰਦੇ ਨਾ ਅਸੀਂ ਤੁਹਾਨੂੰ ਸਫਾਈ ਕਰਾਉਣ ਦੇਵਾਂਗੇ, ਨਾ ਅਸੀਂ ਮਸਜਿਦ ਦਾ ਲੈਂਟਰ ਬਣ ਦੇਵਾਂਗੇ। ਇਹ ਰਸ਼ੀਦ ਖਾਨ ਬਕਾਇਦਾ ਕਹਿ ਕੇ ਗਿਆ ਜੀ ਇੱਥੇ, ਅਤੇ ਨਾਲੇ ਕਮੇਟੀ ਮੈਂਬਰ ਇਹਨਾਂ ਦੇ ਸੁਦਾਗਰ ਖਾਨ ਅਤੇ ਸਲੀਮ ਖਾਨ ਸਾਰੇ, ਇਹਨੇ ਕਿਹਾ ਵੀ ਅਸੀਂ ਤੁਹਾਨੂੰ ਮਸਜਿਦ ਦਾ ਲੈਂਟਰ ਨਹੀਂ ਪਾਉਣ ਦਿੰਦੇ, ਅਸੀਂ ਚਾਹੁੰਦੇ ਸਾਡਾ ਉਹ ਪੈਸਾ ਜੋ ਸਾਡਾ ਮਸਜਿਦ ਦਾ ਜੀ ਮਸਜਿਦ 'ਤੇ ਲੱਗੇ, ਠੀਕ ਹੈ ਅਸੀਂ ਲਾਵਾਂਗੇ ਜੀ।